मोदी कंडा, नरेंद्र तोमर कंडा, रविशंकर प्रसाद कानून मंत्री कंडा, ये सारे कंडे सानू कढ़ने पैने ने। गल हो रही है अठ मीटिंगा हो चुकिया ने, अठ मीटिंगा तो बाद भी उन्होंने ये नहीं किया कि असी ये काले कानून रद्द करांगे। अगर किसानों के ये कानून अगर चलते रहते ने तो हर ट्रैक्टर कूड़ा हो जाएगा, तुसी देखो सारा का सारा कारोबार खत्म हो जाएगा। गुरु गोबिंद सिंह जी महाराज ने औरंगजेब का राज नष्ट किया, सानू ये मोदी का राज नष्ट करने की जरूरत है। ह्यूमन राइट्स लगता है भी कितने है इतने या कमजोर बंदा नजर आ रहा है। एक गल हुंदी लुटना, ये लुटे जा रहे हैं, खोए नहीं जा रहे, खोना तो होंगे सामने खोना। ये ऐसे नियम बना देंगे ने कि उन्होंने लुट सकी है। किसान की करेंगे, मजदूर की करेंगे, बीज निर्माता की करेंगे, समान किस तरह विकेगा, समान किस तरह उगेगा, उदा कोई भी प्लान नहीं है। इंटरनेशनल कोर्ट में तुसी की लिख के भेजा है और केड़े केड़े बाकी देशों के पीएम या राष्ट्रपति ने चिट्ठियां लिखियां सी। तुसी पूरी दुनिया के विच जड़ा हल्ला देख रहे हो वो दास चरणजीत सिंह ने ही शुरुआत उदी कीती सी। शहीदियां बहुत हो गईयां, हुण तुहाडियां जानां दी ना सानू लोड़ है, तुसी मरना नहीं है, हुण सानू तुहाडियां जानां दी लोड़ है। सत श्री अकाल दोस्तों, पंजाब न्यूज़ से तुहाडा सब का स्वागत है। हुण स्टेज तो चरणजीत सिंह बोल के आए ने कि सानू मोदी नू खत्म नहीं करना, मोदी का राज खत्म करना है, सानू बीजेपी का राज खत्म करना, किवें करना है इन्हों को समझांगे। स्टेज पर बोल के आए ने, बीजेपी नाल क्यों समस्या आ रही है। दूजी गल, जिस कहना फुटबॉल की टीम होंदी है या हॉकी टीम होंदी है, मैन टू मैन मार्किंग होंदी है, ये दसणगे कि मैन टू मैन मार्किंग करनी किवें है। और तीसरा सवाल है कि ह्यूमन राइट्स, फ्रीडम ऑफ स्पीच, इस पर भी चर्चा करेंगे, उस पर भी बोल के आए ने। तिना सवाल जवाब लाएंगे कि किस तरह किया जा सकता है। स्विट्जरलैंड इंटरनेशनल कोर्ट के भी इन्होंने चिट्ठी लिखी है कि फ्रीडम ऑफ स्पीच, ह्यूमन राइट्स जो है वो सही तरीके का काम नहीं कर रहा। आप चरणजीत सिंह ने गलबात करेंगे। चरणजीत सिंह जी, वाहे खालसा वाहे फतेह। वाहेगुरु जी का खालसा वाहेगुरू जी की फतेह। जी सवाल पहला मेरी है, मेरा यही है, तुम हमें स्पीच कर रहे थे, बोल रहे थे कि बीजेपी तो मोदी को खत्म नहीं करना, खत्म असी उसका राज करना, समस्या की उस चीज लैके कितने समस्या आ रही है, और किसान तो विरोध कर ही रहे हैं, तुम्हें की समस्या आ रही है। देखो जी, किसान साढ़े अन्नदाता ने और वो साढ़े अधिकारों लिए लड़ रहे हैं। अधिकार जोड़ा साडा है, मेन अधिकार जोड़ा है, जोड़ा साडा मौलिक अधिकार है, साडा फ्रीडम फंडामेंटल राइट है, असी रोटी खाइए। तुसी देखो जेल दे विच जोड़ा कैदी हुंदा है, जोड़ा अपराध करके जाता है जेल दे विच, एक अपराधी अपराध करके जाता है, अपराध करके जानते वो रोटी कपड़ा मकान सम्मान स्वास्थ्य सुरक्षा वो सब कुछ सरकार फ्री देती है। जेल च जो वो हाथ से थप्पा लगता है उन्हों सब कुछ मिलता है, लेकिन एक आम नागरिक जड़ा देश दे विच है वो जड़ा आम नागरिक है उन्हों की मिलता है, उन्हों कुछ भी नहीं मिलता। आम नागरिक पढ़ लिख के एक आदमी पीएचडी तक भी कर लेंदा है ते उहदे लई नौकरी सुरक्षित आरक्षित नहीं है। साडे देश दे विच अज असी तीन काले कानून जड़े लैके आया है मोदी, यह कारपोरेटर्स लई लैके आया है। जदों भी इन्हां ने गल हो रही है, अठ मीटिंगा हो चुकिया ने, अठ मीटिंगा तो बाद भी उन्होंने ये नहीं किया कि असी ये काले कानून रद्द करांगे। वो अजे भी कह रहे हैं कि असी जड़े कानून लागू किए ने वो तुहाडे फायदे लई ने, जबकि तुसी यह मन के चलो अगर किसानों के ये कानून रद्द हुंदे ने, अगर चलते रहेंगे ने तो हर ट्रैक्टर कूड़ा हो जाएगा, हर स्कूटर हर मोटरसाइकिल कूड़ा हो जाएगा, हर बीज की दुकान कूड़ा हो जाएगी, हर चीज़ मतलब हर चीज़ की दुकान जड़ियाँ छोटिया दुकाना ने सब खत्म हो जाएगियाँ। तुसी देखो सारा का सारा कारोबार खत्म हो जाएगा। अडानी अंबानी जदों खेती करेगा वो अपनिया मशीना भी लैके आएगा, वो अपने टाइप दिया मशीना लैके आएगा, तो वो एक बहुत बड़ा धंधा एक बहुत बड़ा बिजनेस होना दा चलेगा, जड़े आम किसान ने आम मजदूर ने उन्हों का नहीं चलेगा। इस करके जड़ा भारत का प्रधानमंत्री है ये देश द्रोही है, मैं पहला भी तुहाड़े चैनल पर इस गल नूं कहा है, अगर ये देश द्रोही ना हुंदा तो ये पहला पोजिशन देख के उहदा सल्यूशन निकालदा, सल्यूशन निकालन तो बाद कोई कानून लागू करदा, लेकिन इसने कोई कानून लागू करन तो पहले कोई सल्यूशन नहीं दिता। किसान की करनगे, मजदूर की करनगे, ट्रैक्टर निर्माता की करनगे, स्कूटर निर्माता की करनगे, खाद निर्माता की करनगे, बीज निर्माता की करनगे, समान किस तरह विकेगा, समान किस तरह उगेगा, उहदा कोई भी प्लान नहीं है। तुसी सारी गल्लां बात कर रहे हो, तुसी ओह चीज़ बोल रहे सी स्टेज उत्तों
ਕਿ ਸਾਨੂੰ ਰਾਜ ਖਤਮ ਕਰਨਾ ਬੀਜੇਪੀ ਦਾ, ਕਿਉਂ ਲੱਗਦਾ? ਕਿਉਂਕਿ ਬੀਜੇਪੀ ਦਾ ਫਾਇਦਾ ਕਰਾਉਣ 'ਚ ਹੁਣ ਵੀ ਲੱਗੀ ਹੋਈ ਹੈ ਕਿ ਇਹ ਫਾਇਦੇ ਨੇ ਬਿੱਲ ਦੇ, ਤੁਹਾਨੂੰ ਕਿਉਂ ਲੱਗਦਾ? ਦੇਖੋ ਮੈਂ ਇੱਥੇ ਖਾਲੀ ਬੀਜੇਪੀ ਦੀ ਗੱਲ ਨਹੀਂ ਕਰਾਂਗਾ। 1947 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸਾਂਸਦ ਆਏ, ਜਿੰਨੇ ਵੀ ਮੰਤਰੀ ਆਏ, ਜਿੰਨੇ ਵੀ ਪ੍ਰਧਾਨ ਮੰਤਰੀ ਆਏ, ਤੁਸੀਂ ਦੇਖੋ ਜ਼ਿਆਦਾਤਰ ਤੁਸੀਂ ਦੇਖੋਗੇ ਇੱਕ ਆਦਮੀ ਇੱਕ ਦੁਕਾਨ ਖੋਲ੍ਹਦਾ, ਕੁਛ ਦਿਨਾਂ ਬਾਅਦ ਉਹ ਦੁਕਾਨ ਜਿਹੜੀ ਹੈ ਨਾ ਫਾਇਦੇ 'ਚ ਆ ਜਾਂਦੀ ਹੈ, ਉਸ ਤੋਂ 2 ਦੁਕਾਨਾਂ 4 ਦੁਕਾਨਾਂ ਬਣਦੀਆਂ, ਫਿਰ ਮਕਾਨ ਬਣਦੇ ਨੇ, ਇਸ ਤਰ੍ਹਾਂ ਇੱਕ ਟਰੱਕ ਵਾਲੇ ਦੇ 4 ਟਰੱਕ ਬਣਦੇ ਨੇ, ਇਸ ਤਰ੍ਹਾਂ ਹਰ ਚੀਜ਼ ਤਰੱਕੀ ਕਰਦੀ ਹੈ। ਲੇਕਿਨ ਭਾਰਤ ਸਰਕਾਰ ਦੀਆਂ ਸਰਕਾਰੀ ਦੁਕਾਨਾਂ ਇਹਨਾਂ ਲੀਡਰਾਂ ਦੇ ਕਾਰਨ ਫੇਲ ਹੁੰਦੀਆਂ ਰਹੀਆਂ ਅਤੇ ਉਹ ਇਹਨੂੰ ਵੇਚਦੇ ਰਹੇ। ਪਹਿਲਾਂ 49% ਤੱਕ ਵੇਚਦੇ ਰਹੇ, ਹੁਣ 51% ਤੱਕ ਵੇਚਣ ਲੱਗ ਗਏ ਨੇ। ਇਹ ਸਭ ਕੁਝ ਵੇਚ ਰਹੇ ਨੇ, ਮੋਦੀ ਵੀ ਉਹੀ ਕਰ ਰਿਹਾ। ਇਹਦਾ ਮਤਲਬ ਖਾਲੀ ਮੋਦੀ ਨਹੀਂ, ਮੈਂ ਅੱਜ ਤੱਕ ਦੇ ਜਿੰਨੇ ਪ੍ਰਧਾਨ ਮੰਤਰੀ ਹੋਏ ਨੇ ਉਹਨਾਂ ਸਾਰਿਆਂ ਨੂੰ ਦੋਸ਼ੀ ਠਹਿਰਾਉਣਾ, ਸਾਰੇ ਰਾਸ਼ਟਰਪਤੀਆਂ ਨੂੰ ਦੋਸ਼ੀ ਠਹਿਰਾਉਣਾ, ਸਾਰੇ ਸੁਪਰੀਮ ਕੋਰਟ ਦੇ ਜੱਜਾਂ ਨੂੰ ਦੋਸ਼ੀ ਠਹਿਰਾਉਣਾ, ਕਿਉਂਕਿ ਉਹਨਾਂ ਨੇ ਆਮ ਲੋਕਾਂ ਲਈ ਕੁਛ ਨਹੀਂ ਕੀਤਾ। ਇਸ ਲਈ ਸਾਨੂੰ ਆਮ ਲੋਕਾਂ ਦੀ ਸਰਕਾਰ ਬਣਾਉਣ ਲਈ ਮੈਨ ਟੂ ਮੈਨ ਮਾਰਕਿੰਗ ਕਰਨੀ ਪਏਗੀ। ਮੈਨ ਟੂ ਮੈਨ ਮਾਰਕਿੰਗ ਦਾ ਮਤਲਬ ਹੁੰਦਾ, ਅਗਰ ਤੁਸੀਂ ਹਾਕੀ ਦਾ ਮੈਚ ਜਿੱਤਣਾ, ਅਗਰ ਤੁਸੀਂ ਫੁੱਟਬਾਲ ਦਾ ਮੈਚ ਜਿੱਤਣਾ, ਅਗਰ ਤੁਸੀਂ ਖੋ ਖੋ ਜਿੱਤਣੀ ਹੈ ਜਾਂ ਤੁਸੀਂ ਕਬੱਡੀ ਜਿੱਤਣੀ ਹੈ, ਤੁਸੀਂ ਮੈਨ ਟੂ ਮੈਨ ਮਾਰਕਿੰਗ ਕਰਨੀ ਪੈਂਦੀ ਹੈ। ਇਹ ਮੈਨ ਟੂ ਮੈਨ ਮਾਰਕਿੰਗ ਦੀ ਮੈਂ ਰਿਕੁਐਸਟ ਕਰਨਾ ਵਾਂ ਹਿਊਮਨ ਡਿਫੈਂਡਰ ਦੀ ਤਰਫੋਂ, ਜੋ ਮੈਂ ਇੰਟਰਨੈਸ਼ਨਲ ਕੋਰਟ ਵਿੱਚ ਕੇਸ ਪਾਇਆ। ਮੇਰੀ ਰਿਕੁਐਸਟ ਹੈ ਹਰ ਪਿੰਡ ਤੋਂ ਇੱਕ ਆਦਮੀ ਸਰਪੰਚ ਦੀ ਜਗ੍ਹਾ, ਹਰ ਵਾਰਡ ਤੋਂ ਬਲਾਕ ਤੋਂ ਇੱਕ ਆਦਮੀ ਬਲਾਕ ਜਾਂ ਕਾਊਂਸਲਰ ਦੀ ਜਗ੍ਹਾ, ਹਰ ਵਿਧਾਨ ਸਭਾ ਖੇਤਰ ਤੋਂ ਇੱਕ ਵਿਧਾਇਕ ਦੀ ਜਗ੍ਹਾ ਇੱਕ ਆਦਮੀ, ਹਰ ਸੰਸਦੀ ਖੇਤਰ ਤੋਂ ਸਾਂਸਦ ਦੀ ਜਗ੍ਹਾ ਇੱਕ ਆਦਮੀ, ਹਰ ਸਟੇਟ ਪ੍ਰੈਜੀਡੈਂਟ ਦੀ ਜਗ੍ਹਾ 'ਤੇ ਇੱਕ ਸਟੇਟ ਦਾ ਆਦਮੀ ਜੋ ਮੁੱਖ ਮੰਤਰੀ ਬਣੇ, ਔਰ ਹਰ ਇਹ ਸਾਰੇ ਬੰਦੇ ਚਾਹੀਦੇ ਨੇ ਸਾਨੂੰ। ਇਹ ਸਾਰੇ ਬੰਦੇ ਤਾਕਤਵਰ, ਮਜ਼ਬੂਤ, ਇਮਾਨਦਾਰ, ਸੱਚੇ ਬੰਦੇ ਚਾਹੀਦੇ ਨੇ, ਤਾਂ ਕਿ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ ਨਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਨਹੀਂ ਕਿਹਾ ਸੀ ਕਿ ਤੂੰ ਸਾਡੇ ਹੱਕ ਦੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਦਾ ਰਾਜ ਨਸ਼ਟ ਕੀਤਾ ਸੀ। ਸਾਨੂੰ ਇਹ ਮੋਦੀ ਦਾ ਰਾਜ ਨਸ਼ਟ ਕਰਨ ਦੀ ਜ਼ਰੂਰਤ ਹੈ, ਸਾਨੂੰ ਬੀਜੇਪੀ ਦਾ ਰਾਜ ਨਸ਼ਟ ਕਰਨ ਦੀ ਜ਼ਰੂਰਤ ਹੈ। ਇਹ ਹੱਕ ਦੇਣ ਦੇ ਲਾਇਕ ਨਹੀਂ ਹੈ, ਇਹ ਸਾਡੀਆਂ ਚੀਜ਼ਾਂ ਦੇਣ ਦੇ ਲਾਇਕ ਨਹੀਂ ਹੈ। ਅਗਰ ਇਹ ਲਾਇਕ ਹੁੰਦਾ ਤਾਂ ਦੇ ਦਿੰਦਾ, ਅਸੀਂ ਇਹ ਮੰਨ ਸਕਦੇ ਹਾਂ ਕਿ ਇਹ ਉਹਦੇ ਲਾਇਕ ਨਹੀਂ ਹੈ। ਜੋ ਵਿਅਕਤੀ ਲਾਇਕ ਨਾ ਹੋਵੇ ਉਹਨੂੰ ਨਲਾਇਕ ਕਿਹਾ ਜਾਂਦਾ। ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਕਲੀਅਰ ਕਲੀਅਰ ਕਿਹਾ ਹੋਇਆ, ਅਸੰਖ ਚੋਰ ਹਰਾਮ ਖੋਰ, ਅਸੰਖ ਗਲਵੜ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੁੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਪੱਖ ਖਾਹੇ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇੱਥੇ ਪਰਮਾਤਮਾ ਵਾਹਿਗੁਰੂ ਦੀ ਅਕਾਲ ਪੁਰਖ ਦੀ ਗੱਲ ਕੀਤੀ ਗਈ ਹੈ, ਔਰ ਚੋਰ ਨੂੰ ਚੋਰ ਕਿਹਾ, ਹਰਾਮਖੋਰ ਨੂੰ ਹਰਾਮਖੋਰ ਕਿਹਾ, ਨੂਣ ਹਰਾਮੀ ਨੂੰ ਨੂਣ ਹਰਾਮੀ ਕਿਹਾ। ਜੋ ਹੈ ਉਹਨੂੰ ਕਹਿਣਾ ਪਾਪ ਨਹੀਂ ਹੈ, ਕੰਡੇ ਨੂੰ ਕੰਡਾ ਕਹਿਣਾ ਪਾਪ ਨਹੀਂ ਹੈ, ਫੁੱਲ ਨੂੰ ਫੁੱਲ ਕਹਿਣਾ ਪਾਪ ਨਹੀਂ ਹੈ। ਇਸ ਲਈ ਅਸੀਂ ਇਸ ਕੰਡੇ ਨੂੰ, ਜਿਹੜਾ ਇਹ ਕੰਡਾ ਹੈ ਮੋਦੀ ਕੰਡਾ, ਨਰਿੰਦਰ ਤੋਮਰ ਕੰਡਾ, ਰਵੀ ਸ਼ੰਕਰ ਪ੍ਰਸਾਦ ਕਾਨੂੰਨ ਮੰਤਰੀ ਕੰਡਾ, ਤੁਸੀਂ ਸਮਝੋ ਇਸ ਗੱਲ ਨੂੰ, ਇਹ ਪਿਊਸ਼ ਗੋਇਲ ਕੰਡਾ, ਇਹ ਸਾਰੇ ਕੰਡੇ ਸਾਨੂੰ ਕੱਢਣੇ ਪੈਣੇ ਨੇ। ਔਰ ਇਹਨਾਂ ਕੰਡਿਆਂ ਨੂੰ ਕੱਢਣ ਲਈ ਸਾਨੂੰ ਜਿਸ ਤਰ੍ਹਾਂ ਜੰਡ ਪੁੱਟਿਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਜੰਡ ਪੁੱਟ ਕੇ ਕਿਹਾ ਸੀ ਕਿ ਅੱਜ ਇਹ ਮੁਗਲ ਰਾਜ ਦੀ ਸਰਕਾਰ ਖਤਮ ਹੋ ਜਾਏਗੀ, ਉਸ ਤੋਂ ਬਾਅਦ ਮੁਗਲ ਰਾਜ ਦੀ ਸਰਕਾਰ ਖਤਮ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜ਼ਫਰਨਾਮਾ ਸਾਹਿਬ ਲਿਖ ਕੇ ਔਰੰਗਜ਼ੇਬ ਨੂੰ ਕ੍ਰਿਤਗਨ ਕਰਤਾ ਸੀ, ਔਰੰਗਜ਼ੇਬ ਮੰਨ ਗਿਆ ਸੀ ਮੇਰੇ ਕੋਲ ਗਲਤੀ ਹੋਈ ਹੈ, ਇਸ ਲਈ ਉਹਦੀ ਜਾਨ ਗਈ ਸੀ, ਔਰ ਉਹਦਾ ਰਾਜ ਖਤਮ ਹੋਇਆ, ਉਹਦੇ ਪੁੱਤਰ ਦਾ ਰਾਜ ਖਤਮ ਹੋਇਆ, ਬਹਾਦੁਰ ਸ਼ਾਹ ਦਾ ਰਾਜ ਖਤਮ ਹੋਇਆ, ਔਰ ਪੂਰਾ ਦਾ ਪੂਰਾ ਰਾਜ ਖਤਮ ਹੋ ਗਿਆ। ਸਾਨੂੰ ਇਸੇ ਤਰ੍ਹਾਂ ਇਸ ਮੋਦੀ ਦਾ ਰਾਜ ਖਤਮ ਕਰਨਾ ਪਏਗਾ, ਔਰ ਅਸੀਂ ਉਹੀ ਬੀੜਾ ਚੁੱਕ ਰਹੇ ਹਾਂ। ਅੱਜ ਸਟੇਜ 'ਤੇ ਮੈਂ ਇਹੀ ਗੱਲ ਬੋਲੀ ਹੈ, ਔਰ ਸਟੇਜ ਤੋਂ ਬੋਲਣ ਤੋਂ ਬਾਅਦ ਜਿੰਨੀ ਵੀ ਸਾਹਮਣੇ ਸੰਗਤ ਬੈਠੀ ਸੀ, ਮੈਂ ਬੇਨਤੀ ਕੀਤੀ ਸੀ ਸਾਰੇ ਹੱਥ ਚੁੱਕੋ, ਸਾਰਿਆਂ ਨੇ ਹੱਥ ਚੁੱਕੇ ਸੀ, ਇੱਕ ਵੀ ਬੰਦਾ, ਇੱਕ ਵੀ ਜਨਾਨੀ, ਇੱਕ ਵੀ ਐਸੀ ਸੰਗਤ ਨਹੀਂ ਜਿਹਨੇ ਹੱਥ ਨਹੀਂ ਚੁੱਕੇ। ਅਤੇ ਮੈਂ ਧੰਨਵਾਦ ਕਰਨਾ ਉਸ ਅਕਾਲ ਪੁਰਖ ਦਾ ਜਿਹਨੇ ਸਾਰਿਆਂ ਦੇ ਹੱਥ ਚੁੱਕਵਾਏ, ਅਤੇ ਮੈਂ ਬੇਨਤੀ ਕਰਨਾ ਆਪ ਜੀ ਦੇ ਰਾਹੇ, ਮੇਰਾ ਪਿਛਲਾ ਵੀਡੀਓ ਤੁਹਾਡੇ ਚੈਨਲ 'ਤੇ ਜਿਹੜਾ ਚੱਲਿਆ, 20 ਲੱਖ ਉਹਦੇ ਵਿਊਜ਼ ਹੋ ਚੁੱਕੇ ਨੇ, ਅਤੇ ਮੈਂ ਇਹ ਦੁਬਾਰਾ ਉਹਨਾਂ ਵੀਰਾਂ ਨੂੰ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਸਾਥ ਦਿਓ, ਆਪਾਂ ਰਲ ਕੇ ਮਿਲ ਕੇ ਮੈਨ ਟੂ ਮੈਨ ਮਾਰਕਿੰਗ ਕਰਕੇ ਇਸ ਗੰਦੀ, ਇਸ ਭੈੜੀ, ਇਸ ਹਰਾਮਖੋਰ ਸਰਕਾਰ ਨੂੰ ਬਿਲਕੁਲ ਜੰਡ ਦੀ ਤਰ੍ਹਾਂ ਪੁੱਟ ਦਈਏ ਅਤੇ ਇੱਕ ਨਵੀਂ ਵਧੀਆ ਸਰਕਾਰ ਲੈ ਕੇ ਆਈਏ ਜਿਹੜੇ ਇਮਾਨਦਾਰਾਂ ਦੀ ਹੋਵੇ। ਅਸੀਂ ਕੀ ਕਰਨਾ ਚਾਹਾਂਗੇ ਉਹਦੇ 'ਚ ਮੈਂ ਦੱਸਣਾ ਚਾਹਾਂਗਾ, ਕਿਉਂਕਿ ਦਰਸ਼ਕ ਮੈਨੂੰ ਪੁੱਛਣਾ ਚਾਹਣਗੇ ਕਿ ਬਈ ਤੁਸੀਂ ਕਿਸ ਤਰ੍ਹਾਂ ਕਰੋਗੇ। ਦੇਖੋ ਬਚਪਨ ਤੋਂ ਲੈ ਕੇ ਮਰਨ ਤੱਕ ਹਰ ਵਿਅਕਤੀ ਦਾ ਜਿਹੜਾ ਅਧਿਕਾਰ ਹੈ, ਜਦ ਅਸੀਂ ਕੈਦੀਆਂ ਨੂੰ ਅਧਿਕਾਰ ਦੇ ਸਕਦੇ ਹਾਂ ਸਾਰੇ, ਤਾਂ ਅਸੀਂ ਆਮ ਆਦਮੀ ਨੂੰ ਅਧਿਕਾਰ ਕਿਉਂ ਨਹੀਂ ਦੇ ਸਕਦੇ?
ਫਰੀਡਮ ਆਫ ਸਪੀਚ ਦੀ ਗੱਲ ਕਰ ਲਈ, ਹਿਊਮਨ ਰਾਈਟਸ ਦੀ ਵੀ ਗੱਲ ਕਰਦੇ ਹਾਂ ਆਪਾਂ, ਹਿਊਮਨ ਰਾਈਟਸ ਦੀ ਵੀ ਗੱਲ ਕਰਦੇ ਕਿ ਹਰ ਇੱਕ ਵਿਅਕਤੀ ਨੂੰ ਹੱਕ ਹੈਗਾ, ਹਿਊਮਨ ਰਾਈਟਸ ਲੱਗਦਾ ਵੀ ਕਿਤੇ ਹੈਗਾ ਇੱਥੇ ਜਾਂ ਕਮਜ਼ੋਰ ਪੈਂਦਾ ਨਜ਼ਰ ਆ ਰਿਹਾ? ਦੇਖੋ ਜੀ, ਹਿਊਮਨ ਰਾਈਟਸ ਕਿਤੇ ਵੀ ਨਹੀਂ ਹੈਗਾ। ਤੁਸੀਂ ਦੇਖੋ ਇੱਥੇ ਰੋਕਿਆ ਗਿਆ ਸੀ, ਇੱਥੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਨੂੰ ਰੋਕਿਆ ਗਿਆ ਸੀ, ਬੈਰੀਕੇਡਸ ਲੱਗੇ ਹੋਏ ਨੇ, ਇਹੀ ਬੈਰੀਕੇਡ ਟੀਕਰੀ ਬਾਰਡਰ ਵੀ ਲੱਗੇ ਹੋਏ ਨੇ, ਇਹੀ ਬੈਰੀਕੇਡ ਸਿੰਧੂ ਬਾਰਡਰ ਵੀ ਲੱਗੇ ਹੋਏ ਨੇ, ਇਹੀ ਬੈਰੀਕੇਡਸ ਸ਼ਾਹਜਹਾਂਪੁਰ ਬਾਰਡਰ ਵੀ ਲੱਗੇ ਹੋਏ ਨੇ, ਇਹੀ ਬੈਰੀਕੇਡ ਉੱਥੇ ਜਿਹੜਾ ਉਹ ਹੈਗਾ ਯੂਪੀ ਦਾ ਬਾਰਡਰ ਉੱਥੇ ਵੀ ਲੱਗੇ ਹੋਏ ਨੇ। ਮੇਰੇ ਵਰਗੇ ਬੰਦੇ ਨੂੰ ਰੋਕਿਆ ਜਾਂਦਾ, ਮੈਂ ਇੱਕ ਪੱਤਰਕਾਰ ਹਾਂ, ਇੱਕ ਜਾਣਕਾਰ ਵਿਅਕਤੀ ਹਾਂ, ਹਿਊਮਨ ਡਿਫੈਂਡਰ ਹਾਂ, ਮੈਨੂੰ ਸਰਕਾਰ ਰੋਕਦੀ ਹੈ। ਔਰ ਉਸ ਤੋਂ ਬਾਅਦ ਮੈਂ ਜਦੋਂ ਮੈਂ ਕੰਪਲੇਂਟ ਕਰਨਾ ਰਾਸ਼ਟਰਪਤੀ ਭਵਨ ਦੇ ਵਿੱਚ, ਤਾਂ ਮੈਨੂੰ ਫੋਨ ਆਉਂਦਾ ਕਿ ਨਹੀਂ ਜੀ, ਅਬ ਹਮ ਆਪਕੋ ਆਪਕਾ ਪ੍ਰਦਰਸ਼ਨ ਕਰਨੇ ਕੀ ਇਜਾਜ਼ਤ ਦੇਂਗੇ, ਮਤਲਬ ਅਸੀਂ ਇਹਨਾਂ ਦੀ ਸ਼ਿਕਾਇਤ ਕਰਾਂਗੇ ਵੱਡੇ ਲੈਵਲ 'ਤੇ, ਇਹਨਾਂ ਸ਼ਿਕਾਇਤ ਕਰਾਂਗੇ ਫਿਰ ਇਜਾਜ਼ਤ ਮਿਲੇਗੀ, ਫਿਰ ਇਜਾਜ਼ਤ ਮਿਲੇਗੀ। ਇਹ ਤਰੀਕਾ ਕੀ ਤਰੀਕਾ ਹੈ? ਅੱਜ ਤੁਸੀਂ ਦੇਖੋ ਪੂਰੇ ਦੇਸ਼ 'ਚੋਂ ਇੱਥੇ ਲੋਕ ਆਉਣਾ ਚਾਹੁੰਦੇ ਨੇ, ਪੂਰੇ ਦੇਸ਼ 'ਚੋਂ 26 ਜਨਵਰੀ ਨੂੰ ਪੂਰੇ ਦੇਸ਼ ਦੇ ਨਾਗਰਿਕ ਜਾਣਾ ਚਾਹੁੰਦੇ ਨੇ, ਲੇਕਿਨ ਸ਼ਾਇਦ ਜਾਣ ਦਿੱਤਾ ਜਾਏ। ਤੁਸੀਂ ਦੇਖ ਰਹੇ ਹੋ 26 ਜਨਵਰੀ ਨੂੰ ਡਿਮਾਂਡ ਕਰ ਰਹੇ ਨੇ ਕਿ ਬਈ ਅਸੀਂ ਵੀ 26 ਜਨਵਰੀ ਜਾ ਕੇ ਦੇਖੀਏ, ਰਾਈਟ ਖੋਏ ਜਾ ਰਹੇ ਨੇ ਜੇ ਜਾਣ ਤਰ੍ਹਾਂ, ਪੂਰੀ ਤਰ੍ਹਾਂ ਖੋਹ, ਇੱਕ ਗੱਲ ਹੁੰਦੀ ਖੋਣਾ, ਇੱਕ ਗੱਲ ਹੁੰਦੀ ਲੁੱਟਣਾ, ਇਹ ਲੁੱਟੇ ਜਾ ਰਹੇ ਨੇ, ਖੋਏ ਨਹੀਂ ਜਾ ਰਹੇ। ਖੋਣਾ ਤਾਂ ਹੁੰਦਾ ਸਾਹਮਣੇ ਖੋਣਾ, ਇਹ ਐਸੇ ਨਿਯਮ ਬਣਾ ਦਿੰਦੇ ਨੇ ਕਿ ਉਹਨਾਂ ਨੂੰ ਲੁੱਟ ਸਕੀਏ, ਅਤੇ ਲੁੱਟ ਰਹੇ ਨੇ। ਅੱਕੇ ਲੋਕ ਕੀ ਕਰਦੇ ਨੇ ਇੱਥੇ ਜਿਹੜੇ ਲੋਕ ਨੇ? ਅੱਕੇ ਲੋਕ ਤਾਂ ਫਿਰ ਦੇਖੋ ਜੋ ਚਾਹਣਗੇ ਉਹ ਕਰਨਗੇ, ਅੱਕੇ ਲੋਕ ਕੀ ਕਰਨਗੇ? ਅੱਕੇ ਲੋਕ ਤਾਂ ਆਪਣੀਆਂ ਜਾਨਾਂ ਦੇਣ ਨੂੰ ਤਿਆਰ ਨੇ, ਅਤੇ ਕਹਿ ਰਹੇ ਨੇ ਹੁਣ ਕਰਾਂਗੇ ਜਾਂ ਮਰਾਂਗੇ, ਕਹਿ ਰਹੇ ਨੇ ਨਾ, ਮਰਾਂਗੇ ਜਾਂ ਜਿੱਤਾਂਗੇ ਕਹਿ ਰਹੇ ਨੇ ਨਾ। ਅਤੇ ਮੈਂ ਤਾਂ ਖੈਰ ਇਹਨਾਂ ਨੂੰ ਇਹ ਕਹਿਣਾ ਚਾਹਾਂਗੇ, ਜਿੱਤਾਂਗੇ ਹੀ ਜਿੱਤਾਂਗੇ। ਤੁਸੀਂ ਦੇਖੋ ਮਰ ਬਹੁਤ ਹੋ ਗਏ, ਸ਼ਹੀਦੀਆਂ ਬਹੁਤ ਹੋ ਗਈਆਂ, ਹੁਣ ਤੁਹਾਡੀਆਂ ਜਾਨਾਂ ਦੀ ਨਾ ਸਾਨੂੰ ਲੋੜ ਹੈ, ਤੁਸੀਂ ਮਰਨਾ ਨਹੀਂ ਹੈ, ਹੁਣ ਸਾਨੂੰ ਤੁਹਾਡੀਆਂ ਜਾਨਾਂ ਦੀ ਲੋੜ ਹੈ, ਤੁਸੀਂ ਸਾਡੇ ਨਾਲ ਜੁੜੋ ਅਤੇ ਆਪਾਂ ਜਿੱਤਾਂਗੇ ਹੀ ਜਿੱਤਾਂਗੇ, ਅਸੀਂ ਮਰਾਂਗੇ ਨਹੀਂ। ਹੁਣ ਇਹ ਵਰਡ ਯੂਜ਼ ਕਰੀਏ ਕਿਉਂਕਿ ਬਹੁਤ ਮਰ ਚੁੱਕੇ, ਬਹੁਤ ਸ਼ਹੀਦੀਆਂ ਹੋ ਚੁੱਕੀਆਂ, ਬਹੁਤ ਸਾਰੇ ਸ਼ਹੀਦ ਹੋ ਗਏ, ਹੁਣ ਆਪਾਂ ਜਿੱਤਾਂਗੇ, ਹੁਣ ਆਪਾਂ ਜਿੱਤਾਂਗੇ। ਅੱਛਾ, ਇੰਟਰਨੈਸ਼ਨਲ ਕੋਰਟ ਦੇ ਵਿੱਚ ਤੁਸੀਂ ਕੀ ਲਿਖ ਕੇ ਭੇਜਿਆ, ਉਹ ਕਿਹੜੇ ਕਿਹੜੇ ਬਾਕੀ ਦੇਸ਼ਾਂ ਦੇ ਪੀਐਮ ਜਾਂ ਰਾਸ਼ਟਰਪਤੀ ਨੂੰ ਚਿੱਠੀਆਂ ਲਿਖੀਆਂ ਸੀ? ਮੈਂ ਸਭ ਤੋਂ ਪਹਿਲੇ ਜਨੇਵਾ ਸੁਪਰੀਮ, ਜਿਹੜਾ ਜਨੇਵਾ ਇੰਟਰਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਹੈਗਾ ਉੱਥੇ ਸਵਿਟਜ਼ਰਲੈਂਡ ਦੇ ਵਿੱਚ, ਉਹਨਾਂ ਨੂੰ ਲਿਖਿਆ ਸੀ। ਉਸ ਤੋਂ ਬਾਅਦ ਮੈਂ 181 ਦੇਸ਼ਾਂ ਦੇ ਪ੍ਰਧਾਨ ਮੰਤਰੀ, 181 ਦੇਸ਼ਾਂ ਦੇ ਰਾਸ਼ਟਰਪਤੀ, 181 ਦੇਸ਼ਾਂ ਦੇ ਜਿਹੜੇ ਅੰਬੈਸਡਰਸ ਨੇ ਉਹਨਾਂ ਨੂੰ 22 ਮੇਲ ਵੀ ਦੱਸਿਆ। ਤੁਸੀਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਹੱਲਾ ਦੇਖ ਰਹੇ ਹੋ, ਉਹ ਦਾਸ ਚਰਨਜੀਤ ਸਿੰਘ ਨੇ ਹੀ ਸ਼ੁਰੂਆਤ ਉਹਦੀ ਕੀਤੀ ਸੀ, ਤਾਂ ਕਿ ਆਵਾਜ਼ ਪਹੁੰਚੇ। ਫਿਰ ਉੱਥੋਂ ਦੇ ਸਾਰੇ ਮਿਨਿਸਟਰ, ਉੱਥੋਂ ਦੇ ਸਾਰੇ ਲੋਕ ਵਾਰ ਵਾਰ ਹੁਣ ਆਵਾਜ਼ਾਂ ਉਠਾ ਰਹੇ ਨੇ, ਅਤੇ ਮੈਂ ਇਹ ਨਹੀਂ ਕਹਿੰਦਾ ਕਿ ਮੇਰਾ ਨਾਮ ਹੋਵੇ, ਲੇਕਿਨ ਮੈਂ ਜ਼ਰੂਰ ਕਹਿੰਦਾ ਕਿ ਕੰਮ ਹੋਵੇ, ਔਰ ਕੰਮ ਹੋਵੇ ਟੈਕਨੀਕ ਨਾਲ। ਦੇਖੋ ਗੱਲਾਂ ਨਾਲ ਆਪਾਂ ਠੀਕ ਹੈ, ਇੱਥੇ ਬੜੇ ਬੜੇ ਕਲਾਕਾਰ ਆਉਂਦੇ ਨੇ, ਬੜੇ ਬੜੇ ਗਵੱਈਏ ਆਉਂਦੇ ਨੇ, ਬੜੇ ਬੜੇ ਕਾਮੇਡੀਅਨ ਆਉਂਦੇ ਨੇ, ਠੀਕ ਹੈ, ਮਨ ਥੋੜ੍ਹੀ ਦੇਰ ਖੁਸ਼ ਹੁੰਦਾ, ਲੇਕਿਨ ਗੱਲ ਤਾਂ ਗੱਲ ਨਾਲ ਹੀ ਹੋਣੀ ਹੈ, ਉਹ ਵੀ ਲਿਖਤ ਨਾਲ ਹੋਣੀ ਹੈ, ਠੀਕ ਹੈ ਨਾ ਜੀ? ਅਤੇ ਲਿਖਤ ਦਾ ਕੰਮ ਕਰਨਾ ਬਹੁਤ ਜ਼ਰੂਰੀ ਹੈ, ਆਪਾਂ ਲਿਖਤ ਦੇ ਕੰਮ ਪਿੱਛੇ ਲੱਗੇ ਨੇ, ਬਿੱਲ ਵਾਪਸ ਹੋ ਜਾਣਾ, ਲਿਖਤੀ ਚੀਜ਼ ਨੂੰ ਲੱਗੇ? ਹਾਂਜੀ, ਲਿਖਤੀ ਚੀਜ਼ ਨੂੰ ਲੱਗੇ ਨੇ, ਅਤੇ ਲਿਖਤੀ ਚੀਜ਼ ਨੂੰ ਹੀ ਆਪਾਂ ਹੁਣ ਬਿੱਲ ਵਾਪਸ ਦੀ ਗੱਲ ਤਾਂ ਖਤਮ ਹੋ ਗਈ ਨਾ ਜੀ, ਬਿੱਲ ਵਾਪਸ ਦੀ ਗੱਲ ਨਹੀਂ ਕਰਨੀ ਚਾਹੀਦੀ, ਹੁਣ ਸਰਕਾਰ ਵਾਪਸ ਦੀ ਗੱਲ ਹੋਣੀ ਚਾਹੀਦੀ ਹੈ। ਜਿਹੜਾ ਅਸੀਂ ਵੋਟ ਦਾ ਅਧਿਕਾਰ ਦਿੱਤਾ ਹੋਇਆ, ਸਾਨੂੰ ਉਹ ਤਾਂ ਮਿਲਿਆ ਨਹੀਂ, ਅਸੀਂ ਮੰਗਿਆ ਸੀ ਕਿ ਬਈ ਸਾਨੂੰ ਰੀਕਾਲ ਸਾਨੂੰ ਕਾਨੂੰਨ ਬਣਾਇਆ ਜਾਏ, ਰੀਕਾਲ ਕਾਨੂੰਨ ਨਹੀਂ ਬਣਾਇਆ ਸਰਕਾਰ ਨੇ। ਅਗਰ ਰੀਕਾਲ ਕਾਨੂੰਨ ਹੁੰਦਾ ਤਾਂ ਸਰਕਾਰ ਹੁਣ ਤੱਕ ਚਲੀ ਗਈ ਹੁੰਦੀ, ਅਤੇ ਅਸੀਂ ਹੁਣ ਅਗਰ ਰੀਕਾਲ ਕਾਨੂੰਨ ਨਹੀਂ ਬਣ ਰਿਹਾ ਤਾਂ ਸਾਨੂੰ ਮੈਨ ਟੂ ਮੈਨ ਮਾਰਕਿੰਗ ਕਰਨੀ ਪਈ। ਜਥੇਬੰਦੀਆਂ ਨੇ ਵੀ ਕਿਹਾ ਸੀ ਕਿ ਤੁਸੀਂ ਜੇ ਬਿੱਲ ਵਾਪਸ ਨਹੀਂ ਲੈਣੇ ਸਾਨੂੰ ਲਿਖ ਕੇ ਦੇ ਦਿਓ, ਫਿਰ ਲਿਖ ਕੇ ਵੀ ਨਹੀਂ ਦਿੰਦੇ, ਫਿਰ ਵੀ ਨਹੀਂ ਦੇਣਗੇ, ਕਿਉਂਕਿ ਅਗਰ ਇਹ ਲਿਖ ਕੇ ਦਿੰਦੇ ਨੇ ਤਾਂ ਵੀ ਇਹ ਝੂਠੇ ਪੈਂਦੇ ਨੇ। ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗਾ ਤੁਹਾਨੂੰ, ਜਦੋਂ ਸਰਕਾਰ ਕੋਲੋਂ RTI ਰਾਹੀਂ ਇਹ ਪੁੱਛਿਆ ਗਿਆ ਕਿ ਤੁਸੀਂ ਇਹ ਜਿਹੜੇ ਕਾਨੂੰਨ ਬਣਾਏ ਨੇ ਤੁਸੀਂ ਕਿਹਦੇ ਨਾਲ ਗੱਲ ਕੀਤੀ ਸੀ, ਜਦੋਂ RTI ਰਾਹੀਂ ਪੁੱਛਿਆ ਗਿਆ ਤਾਂ ਸਰਕਾਰ ਦਾ ਜਵਾਬ ਆਇਆ ਕਿ ਅਸੀਂ ਕੋਈ ਮੀਟਿੰਗ ਨਹੀਂ ਕੀਤੀ, ਅਸੀਂ ਕੋਈ ਕੁਛ ਨਹੀਂ ਕੀਤਾ, ਲੇਕਿਨ ਨਰਿੰਦਰ ਤੋਮਰ, ਫਿਰ ਮੈਂ ਨਾਮ ਲੈ ਰਿਹਾ ਇਹਨਾਂ ਮੰਤਰੀਆਂ ਦਾ ਜਿਹੜੇ ਨਿਕੰਮੇ ਮੰਤਰੀ ਹੈਗੇ ਨੇ, ਪਿਊਸ਼ ਗੋਇਲ, ਰਾਜਨਾਥ ਸਿੰਘ, ਇਹ ਜਿੰਨੇ ਵੀ ਵੱਡੇ ਮੰਤਰੀ, ਇਹ ਕਹਿੰਦੇ ਨੇ ਜੀ ਬੜੀਆਂ ਮੀਟਿੰਗਾਂ ਹੋਈਆਂ, ਲੱਖਾਂ ਮੀਟਿੰਗਾਂ ਹੋਈਆਂ, ਵੈਬਿਨਾਰ ਰਾਹੀਂ ਬੜਾ ਕੁਛ ਹੋਇਆ, ਅਸੀਂ ਬੜੀਆਂ ਲੋਕਾਂ ਨਾਲ ਸਲਾਹਾਂ ਕੀਤੀਆਂ ਤਾਂ ਜਾ ਕੇ ਕਾਨੂੰਨ ਪਾਸ ਕੀਤੇ ਨੇ, ਲੇਕਿਨ RTI 'ਚ ਕਹਿ ਰਹੇ ਨੇ ਅਸੀਂ ਕੁਛ ਨਹੀਂ ਕੀਤਾ। RTI ਲਾਈ ਸੀ? ਜੀ, ਨਹੀਂ, ਮੈਂ ਰਵੀਸ਼ ਕੁਮਾਰ, RTI ਲਾਈ ਸੀ, NDTV ਵਾਲਿਆਂ ਨੇ, ਉਹਨਾਂ ਦੀ RTI ਦਾ ਜਵਾਬ ਆਇਆ, ਅਗਰ ਤੁਸੀਂ ਕਹੋਗੇ ਤਾਂ ਮੈਂ ਦੇ ਦਿਆਂਗਾ ਤੁਹਾਨੂੰ, ਉਹ ਮੇਰੇ ਕੋਲ ਹੈ। ਮਤਲਬ ਤੁਸੀਂ ਇਹ ਦੇਖੋ, ਇਹ ਲਗਾਤਾਰ ਝੂਠ ਬੋਲ ਰਹੇ ਨੇ, ਝੂਠ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਨਹੀਂ ਹੈ, ਇਸ ਲਈ ਇਹਨਾਂ ਨੂੰ ਸਾਨੂੰ ਹਟਾਉਣਾ ਪਏਗਾ, ਇਹਨਾਂ ਕੋਲੋਂ ਸਾਨੂੰ ਕਾਨੂੰਨ ਵਾਪਸ ਨਹੀਂ ਕਰਾਉਣੇ, ਅਸੀਂ ਇਹਨਾਂ ਨੂੰ ਵਾਪਸ ਕਰਾਉਣਾ, ਅਸੀਂ ਇਹਨਾਂ ਨੂੰ ਵਾਪਸ ਕਰਾਉਣਾ ਚਾਹੁੰਦੇ ਹਾਂ। ਤੁਸੀਂ ਸਾਰੀ ਗੱਲ ਬਸ ਸੁਣੀਏ, ਸਾਡੇ ਨਾਲ ਮੌਜੂਦ ਹਨ ਚਰਨਜੀਤ ਸਿੰਘ, ਜਿਹੜੇ ਸਟੇਜ 'ਤੇ ਬੋਲ ਕੇ ਆਏ ਨੇ, ਜਿਵੇਂ ਕਹਿੰਦੇ ਨੇ ਕਿ ਸਰਕਾਰ ਕੋਲੋਂ ਕਾਨੂੰਨ ਵਾਪਸ ਨਹੀਂ ਕਰਾਉਣੇ, ਸਾਨੂੰ ਸਰਕਾਰ ਦੀ ਜਿਹੜੀ ਉਹ ਪਾਸੇ ਕਰਨੀ ਪੈਣੀ ਹੈ। ਹਿਊਮਨ ਰਾਈਟਸ ਦੀ ਗੱਲ ਚੱਲਦੀ ਹੈ, ਉਸ ਸਮੇਂ ਵੀ ਕਿੱਥੇ ਸੀ ਜਦੋਂ ਪੰਜਾਬ ਤੋਂ ਦਿੱਲੀ ਆਉਣਾ ਸੀ, ਖੱਡੇ ਪੁੱਟੇ ਗਏ ਸੀ ਵੱਡੇ।
ਹੱਕਾਂ ਦੀ ਗੱਲ ਜਦੋਂ ਹੁੰਦੀ ਹੈ ਉਦੋਂ ਹਿਊਮਨ ਰਾਈਟਸ ਕਿੱਥੇ ਹੁੰਦਾ, ਕਿਉਂਕਿ ਹੁਣ ਕੋਈ ਗੱਲ ਨਹੀਂ ਹੁੰਦੀ ਵੀ ਇੱਥੇ ਵੀ ਲੋਕ ਆ ਕੇ ਜਾਂਦੇ ਨੇ, ਸਰਕਾਰ ਦੇ ਦੇਖਦੇ ਤਾਂ ਹੋਣਗੇ ਵੀ ਕਿੰਨੀ ਮੁਸ਼ਕਲ ਵਿੱਚ ਹੈਗੇ ਨੇ, ਪਰ ਕੋਈ ਗੱਲ ਨਹੀਂ ਕਰ ਰਹੇ ਇਸ ਚੀਜ਼ ਨੂੰ ਲੈ ਕੇ। 26 ਤਰੀਕ ਨੂੰ ਸਭ ਦਾ ਹੱਕ ਬਣਦਾ ਲਾਲ ਕਿਲੇ ਵਿੱਚ ਜਾਣ ਦਾ, ਕੋਈ ਰੋਕ ਨਹੀਂ ਸਕਦਾ, ਸੰਵਿਧਾਨ ਦੇ ਤਹਿਤ ਹੈ। ਜੇ ਵਾਇਲੈਂਸ ਨਾ ਕਰੀਏ, ਜੇ ਬੰਦਾ ਕੋਈ ਤੁਰ ਕੇ ਵੀ ਜਾਂਦਾ ਜਾ ਸਕਦਾ, ਪਰ ਜੇ ਰੋਕਣਗੇ ਤਾਂ ਮਤਲਬ ਕਿ ਉੱਥੇ ਜਾ ਕੇ ਕਿਤੇ ਨਾ ਕਿਤੇ ਜਿਹੜੇ ਕਾਨੂੰਨ ਜਾਂ ਸੰਵਿਧਾਨ ਹੈ ਉਸ ਨੂੰ ਲੈ ਕੇ ਨਿਖੇਧੀ ਹੋਏਗੀ, ਜਾਂ ਕਹਿ ਦਈਏ ਕਿ ਸੰਵਿਧਾਨ ਦੇ ਤਹਿਤ ਨਹੀਂ ਹੋਏਗਾ। ਤਾਂ ਤੁਸੀਂ ਸਾਡੇ ਨਾਲ ਜੁੜਦੇ, ਤੁਹਾਨੂੰ ਅਸੀਂ ਪਲ ਪਲ ਦੀ ਖਬਰ ਦਿੰਦੇ ਦਾਂਗੇ, ਤਾਂ ਵੀਡੀਓ ਸ਼ੇਅਰ ਕਰ ਦਿੰਦਾ ਇਹਨਾਂ ਦੀ, ਤਾਂ ਕਿ ਦੂਜਿਆਂ ਨੂੰ ਪਤਾ ਲੱਗ ਸਕੇ ਔਰ ਕਿੱਥੇ ਕਿੱਥੇ ਚਿੱਠੀ ਪਾਈ ਹੈ, ਕਿਹੜੇ ਕਿਹੜੇ ਦੇਸ਼ਾਂ ਨੂੰ ਤੁਹਾਨੂੰ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ ਹੈ।